ਕਿੱਥਾਂ ਲੈ ਗਏ? ਅਮਨ ਦਾ ਜੁਲਰ ਦਿਸੇ ਨਹੀਂ ਆ। ਖੁਸ਼ ਰੱਖੇ ਸੰਗੀ ਮਿਲਾ ਕੇ ਇਹ ਇਨਸਾਨ ਤੁਹਾਡਾ ਮੈਂ ਸਾਰੀ ਜ਼ਿੰਦਗੀ ਨਾ ਭੁੱਲਦਾ। ਬਿੱਲੋ ਦੀ ਤੂੰ ਤੇ ਕਿੱਥਾਂ ਆਏ? ਇਹ ਕਿਆ ਲੱਗੇ ਦੇਖੋ? ਅੰਮਾ ਸਾਡੀ ਕਹਾਣੀ ਦਾ ਤੁਹਾਨੂੰ ਕੋਈ ਨਹੀਂ ਪਤਾ। ਅੰਮਾ ਸਾਡੀ ਕਹਾਣੀ ਬਹੁਤ ਜ਼ਿਆਦਾ ਤਕਲੀਫ ਵਾਲੀ ਹੈ। ਕਿਆ ਮਤਲਬ? ਜੀਓ ਮਾਸੀ ਮੈਂ ਦੱਸਦਾ ਇਹ ਕਹਾਣੀ ਕਿਆ ਹੈ। ਮਾਸੀ ਛੋਟੀ ਜੀ ਜਾਨ, ਇਤਨਾ ਵੱਡਾ ਸ਼ਹਿਰ, ਇੱਕ ਕੱਲੀ ਤੇ ਉੱਤੋਂ ਇਤਨੀ ਜ਼ਿੰਮੇਦਾਰੀ। ਮਾਸੀ ਸਵੇਰ ਤੋਂ ਲਾ ਤੇ ਸ਼ਾਮ ਤੱਕ, ਸ਼ਾਮ ਤੋਂ ਲਾ ਤੇ ਸਵੇਰ ਤੱਕ ਕੱਲੀ ਸਿਰ ਝੁਕਾ ਤੇ ਬੈਠੀ ਰਹਿੰਦੀ ਹੈ। ਸਿਰ ਚਾਵਣ ਦਾ ਟਾਈਮ ਹੀ ਕੋ ਨਾ ਮਿਲਦਾ। ਮੈਂ ਦੱਸਣਾ ਇਹ ਕਿਹੜਾ ਮੁਸ਼ਕਿਲ ਕੰਮ ਕਰਦੀ ਹੈ। ਉੱਥੇ ਡੀ ਗਣਦੀ ਹੈ, ਇੱਕ ਇੱਕ ਘੰਟਾ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ। ਤੇ ਕੁੱਤਾ ਪਤਾ ਹੈ ਡੀ ਗਣ ਕਿਹੜਾ ਮੁਸ਼ਕਿਲ ਕੰਮ ਹੈ? ਅੱਜ ਕਿਆ ਹੈ ਤੁਹਾਨੂੰ ਤਾਂ ਪਤਾ ਚੱਲਦਾ। ਜੁੰਮਾ ਤੁਹਾਨੂੰ ਕੁੱਤਾ ਪਤਾ ਹੈ, ਅੱਜ ਜੁੰਮਾ ਤੇ ਅਮਰੀਕਾ ਦੇ ਵਿੱਚ ਹਫ਼ਤਾ ਚੱਲਦਾ ਪਿਆ। ਨਿਊਜ਼ੀਲੈਂਡ ਦੇ ਵਿੱਚ ਅੱਜ ਇਤਵਾਰ ਦਾ ਸਿਜ ਨਿਕਲ ਹੈ। ਇੱਕ ਦਿਨ ਦੇ ਵਿੱਚ ਤਰੇ ਤਰੇ ਦਿਨ, ਇੱਕ ਦਿਨ ਦੇ ਵਿੱਚ ਤਰੇ ਤਰੇ ਦਿਨ, ਕਿਹੜਾ ਮੁਸ਼ਕਿਲ ਕੰਮ ਹੈ ਚਾਚਾ ਜੀ? ਹਰ ਦਿਨ ਦੇ ਵਿੱਚ ਘੰਟੇ, ਘੰਟੇ ਦੇ ਵਿੱਚ ਮਿੰਟ, ਮਿੰਟ ਦੇ ਵਿੱਚ ਸੈਕਿੰਡ। ਆਪ ਸੋਚੋ ਚਾਚਾ ਜੀ, ਦਿਨ ਗਣਨ ਕਿਹੜਾ ਮੁਸ਼ਕਿਲ ਕੰਮ ਹੈ? ਦਿਨ ਗਣੇ ਦੀ ਰਹਿ ਮੇਰੀ ਹੈ, ਇਹ ਵਜ੍ਹਾ ਤੋਂ ਤਾਂ ਮੇਰੀ ਦਿਲ ਕੋ ਖਤ ਲਿਖਣ ਦਾ ਟਾਈਮ ਹੀ ਕੋ ਨਾ ਮਿਲਦਾ। ਅੱਛਾ ਦੀ, ਮੈਂ ਤੁਹਾਡੀ ਰੋਟੀ ਦਾ ਬੰਦੋਬਸਤ ਕਰੇਂਦੀ ਹਾਂ। ਹੁਣ ਜ਼ਰਾ ਹੱਥ ਮੂੰਹ ਧੋ ਕੇ ਨਾ, ਕੁਝ ਦੇਰ ਆਰਾਮ ਕਰੋ, ਆਓ ਤੱਕ ਮੈਂ ਘਰ ਦਿਖ ਲੈਣਾ। ਸਾਵਲ ਅਸਲੀ ਗੱਲ ਮੈਂ ਪੰਮਾ ਕੰਕਣ ਦੱਸਣ ਦਿੱਤੀ। ਗੁਜ਼ਰੇ ਹੋਏ ਦਿਨ ਨੂੰ ਯਾਦ ਕਰਤੇ ਬੜਾ ਦੁੱਖ ਥਿੰਦਾ। ਤੂੰ ਇਹਨੇ ਭੁੱਲੇ ਹੋਏ ਲੋਕਾਂ ਨੂੰ ਕਿਉਂ ਦੁੱਖ ਦੇਣਾ ਚਾਹੁੰਦੀ? ਕਿਆ ਯਾਰ, ਕਿਆ ਤਾਂ ਤੁਨੇ ਉਹ ਦੇਖ ਸਾਲ ਆਪਣੀ ਦਿਲੋਂ ਕੋ ਪਿਆਰ ਦੀ ਕਹਾਣੀ ਸੁਣੇ ਨਾ ਕੇ ਆਜ਼ਾਦੀ ਦਾ ਸੁੱਖ ਜਿਹੜਾ ਤੇਰੇ ਮੁਸਕਰਾਹਟ ਦੇ ਉੱਤੇ। ਵੇ ਕਿਆ ਕਰੇਂਦੇ ਪੈਨ ਵੇ ਹੀਰੋ ਤੇ ਹੀਰੋਇਨ ਜਗੇ ਪਿਆਰ ਜਗਾ ਨਹੀਂ ਕਰੇਂਦੇ ਖੜੇ। ਜਿੱਤਣ ਦਾ ਸੁੱਖ ਜਿਹੜਾ ਤੇਰੀ ਅੱਖੀਂ ਦੇ ਚਮਕ ਦੇ ਵਿੱਚ ਹੈ। ਇੱਕ ਸੁੱਖ ਤੋਂ ਗਿਣਤੀ ਕਰਨਾ ਹੀ ਭੁੱਲ ਗਿਆ, ਤੇਰੇ ਨਾਲ ਰਹਿਣ ਦਾ ਸੁੱਖ ਜਿਹੜਾ ਮੇਰੇ ਦਿਲ ਦੀ ਧੜਕਣ ਦੇ ਵਿੱਚ ਹੈ। ਪਿਆਰ ਦੇ ਵਿੱਚ ਜਦ ਕਰਨਾ ਪੈਂਦਾ ਯਾਰ, ਕਿਆ ਕਰ ਕਹਿੰਦੇ ਦਾ ਇਹ ਸਾਵਲ ਬਿੱਲੋ ਦੇ ਚੱਕਰ ਦੇ ਚਾਪੜਾ ਕਿਆ ਕੰਮ ਹੈ ਯਾਰ? ਬਿੱਲੋ ਦੀ ਤੇ ਸਾਵਲ ਦੀ ਸ਼ਾਦੀ ਕਰਾਉਣੀ ਹੈ। ਤੂੰ ਕਿਉਂ ਕਰਨਾ ਸੀ ਯਾਰ? ਕਿਉਂ ਕਿਹਾ ਤਾਂ ਮੈਂ ਜੋ ਵੱਡਾ ਜੋ ਆ ਤੈਨੂੰ ਤਾਂ ਵੱਡੇ ਹੀ ਗੱਲ ਵਿੱਚ ਮੌਜੂਦ ਹੈ, ਜਿਹੜਾ ਕੁਝ ਕਰੇ ਸੀ ਨੋ ਕਰ ਗਿਨ ਸੈਂ। ਉੱਠੋ ਯਾਰ, ਆਪਾਂ ਆਪਣੇ ਇਹ ਬੋਨੇ ਤਾਂ ਧੋ, ਉੱਠੋ। ਓ ਯਾਰ ਜੀਓ ਸਾਵਲ ਬੱਟਰ ਜੀ ਚਾਚਾ, ਤੈਨੂੰ ਜ਼ਰੂਰੀ ਹੈ ਗੱਲ ਪੁੱਛਣੀ ਹੈ। ਤੂੰ ਜੋ ਬਿੱਲੋ ਦਾ ਸਾਥ ਦਿੱਤੀ ਉਹ ਕਿਤਨੇ ਦਿਆ ਦਾ ਹੈ? ਚਾਚਾ ਮੈਂ ਬਿੱਲੋ ਕੋ ਸਾਰੇ ਸਦਕੇ ਸਾਥ ਦੇਵਣ ਦੀ ਕਸਮ ਚੇਦਾ। ਹੈਲੋ, ਅਗਲੇ ਤੇਰੇ ਬਰਾਬਰ ਗੁੱਸੇ ਵਾਲੇ ਜ਼ਰੂਰ ਹੈ ਨਾ, ਲੇਕਿਨ ਤੇਰੇ ਦੁਸ਼ਮਣ ਤਾਂ ਕੋਈ ਨਹੀਂ। ਕੋਈ ਬਰਾਬਰ ਆਪਣੇ ਬਰਾਬਰ ਦਾ ਦੁਸ਼ਮਣ ਹੁੰਦਾ ਹੈ? ਬਾਬੀ ਮੈਂ ਘਰ ਕੋਈ ਛੋੜਿਆ, ਸਰ ਨੇ ਮੇਰੇ ਕੋ ਖੁਦ ਘਰੋਂ ਕੱਢ ਛੋੜੇ। ਬਾਬੀ ਮੇਰੇ ਕੋ ਕਹੀਂ ਦੀ ਮਦਦ ਦੀ ਜ਼ਰੂਰਤ ਕੋਨੀ, ਜੋ ਥਿਉਣਾ ਉਹ ਠੀਕ ਹੈ। ਬਿੱਲੋ ਆਜ਼ਾਦ ਥੀ ਗਈ ਹੈ, ਮੈਂ ਤੇ ਬਿੱਲੋ ਕੱਲ ਸ਼ਾਦੀ ਕਰਨ ਦੇ ਵੀ। ਸਾਡੀ ਗੱਲ ਤੋਂ ਬਗੈਰ ਤੂੰ ਕਹਿੰਦੇ ਸ਼ਾਦੀ ਕਰਨ ਦਾ ਪਈ?
ਸਾਵਰ ਦਾ ਫੋਨ ਕਿੱਥੋਂ ਆਇਆ? ਕਈ ਚੱਕ ਦਾ ਖੇਦਾ ਪਿਆ ਆਪਾਂ ਜੁਲੂ ਨਾ। ਮੈਂ ਕੋਨਾ ਰਸਾ ਸਭ ਕੁਝ ਸਾਵਰ ਦੀ ਸਿੱਧ ਦਾ ਪਤਾ ਕਹੇ ਪਰ ਜੁਲੂ ਜਾਂ ਨਾ ਜੁਲੂ ਸ਼ਾਇਦ ਤਾਂ ਜ਼ਰੂਰ ਕਰੇ ਸੀ। ਰਜ਼ੀਆ ਹੁਕੂ ਸਾਰੀ ਜ਼ਰੂਰਤ ਕੋਨੀ ਤਾਂ ਸਾਕੂ ਹੀ ਹੁੰਦੀ ਜ਼ਰੂਰਤ ਕੋਈ ਕੋਨੀ ਸਮਝੇ ਆਪਾਂ ਕੋ ਹੁੰਦੀ ਜ਼ਰੂਰਤ ਹੈ ਆਪਣਾ ਸੱਤਾ ਕੋਨੀ ਤਾਂ ਕਿਆ ਥੀਆ ਉਹਦੇ ਸੁੱਖ ਦੁੱਖ ਆਪਣੇ ਸੁੱਖ ਦੁੱਖ ਹੈ ਉਹਦੀਆਂ ਖੁਸ਼ੀਆਂ ਆਪਣੀਆਂ ਖੁਸ਼ੀਆਂ ਆਪਾਂ ਮਾਂ ਪਿਓ ਦੀ ਹਸੀਅਤ ਤੋਂ ਉਹਦੀ ਸ਼ਾਦੀ ਦੇ ਵਿੱਚ ਸ਼ਾਮਲ ਥੀਣਾ ਆਪਣਾ ਹੱਕ ਹੈ। ਤੇ ਕੁਨੀ ਪਤਾ ਇਹੇ ਬਾਗੀ ਛੋਕਰ ਦੇ ਪਿੱਛੋਂ ਮੈਂ ਆਪਣੇ ਅਸੂਲ ਨਹੀਂ ਤੋੜ ਸਕਦਾ ਤਾਂ ਵਾਰ ਤੁਸਾਂ ਨਾ ਜੁਲਸੋ। ਮੈਂ ਕਹਿਣਾ ਵੈਸਾ ਕਹਿਣਾ ਵੈਸਾ ਨਾ ਜੁਲੋ ਤੁਸਾਂ ਬਿਲਕੁਲ ਨਾ ਜੁਲੋ ਤੁਸਾਂ ਆਪਣੇ ਝੂਠੇ ਅਸੂਲਾਂ ਤੇ ਖੋਖਲੀ ਸ਼ਾਨ ਦੇ ਵਿੱਚ ਬੰਦ ਬੈਠੇ ਰਹੋ ਲੇਕਿਨ ਇਹ ਤਸਵੀਰ ਕੋ ਚਾ ਕੇ ਬਾਹਰ ਛੱਡ ਛੋੜੋ ਜੇ ਕੋ ਤੁਸਾਂ ਸੁਬਾ ਸ਼ਾਮ ਦੇਖਦੇ ਰਹੋ ਉਹ ਤੇਰਾ ਗਰੂਰ ਮਿਟਾ ਛੋੜੇ ਤੁਸਾਂ ਅੰਦਰ ਤੋਂ ਟੁੱਟ ਗਏ ਵੇ ਤੁਸੀਂ ਸਾਵਲ ਦੇ ਪਿਆਰ ਤੋਂ ਹਾਰ ਗਏ ਵੇ ਕੁਦਰਤ ਦਾ ਕਾਨੂੰਨ ਹੈ ਹਰਨ ਵਾਲਾ ਆਪਣੇ ਇਤਿਹਾਸ ਛੱਡ ਛੋੜੇ ਨਾ। ਰਜ਼ੀਆ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰ ਤੇਰੇ ਅੱਗੇ ਨਹੀਂ ਬੋਲ ਸਕਦਾ ਪਿਆ ਨਹੀਂ ਤਾਂ ਅੱਜ ਤੱਕ ਮੈਂ ਤੇਰੇ ਕੋਲ ਬੋਲਣਾ ਨਹੀਂ ਦਿੱਤਾ।